इस्लामाबाद तो हैं। पेंट ऊपर है। हाँ जी ਅਸੀਂ ਆ ਇਸਲਾਮਾਬਾਦ ਤੋਂ ਆਏ ਹਾਂ। ਸਾਡਾ ਚੈਨਲ ਇੱਕ YouTube ਤੇ ਨਾ ठीक ਪਹਿਲਾਂ ਮੈਂ ਆਇਆ ਸੀ, ਤੋਂ ਪਹਿਲਾਂ ਮੈਂ ਲੇਬਰ ਨਹੀਂ ਸੀ ਆਇਆ। ਫਿਰ ਅੱਜ ਅਸੀਂ ਸਵੇਰ ਸਵੇਰ ਪਹੁੰਚੇ, ਅਸਾਂ ਉਹ ਕੁੱਕਰ ਵੀ ਬਣਾਇਆ। सारे ਨੂੰ ਲੀਡਾਂ ਲਾਉਣੀਆਂ ਨੇ। ਨਹੀਂ ਪਹਿਲਾਂ ਇਹ ਲਾਂਦੇ ਮਖਾਉ ਨਾ ਸਾਇਆ ਦੇ ਬਣਾਇਆ ਨਹੀਂ ਬਸ। ਥੋੜੀ ਆਉਂਦੀ ਹੋਵੇ ਕੋਈ ਖਾ ਗਿਆ ਉਹ ਲੱਗਦੇ ਯਾਰ ਨਾ ਆਈ ਹੋਏ ਜਿਹੜੇ ਗਲਤ ਮਾਰ ਸਹੀ ਤਾਂ ਕੇ ਲਾ ਕੇ ਦਿਖਾਓ ਉਹ ਪਿਆ ਮੈਂ ਹੁਣ ਦੂਜਾ ਵੀ ठीक है बस। ठीक है जी।
ਮੈਂ ਕੀ ਨੋਟ ਕੀਤਾ ਫੋਟੋ ਸੀ ਬੰਦੋ ਆਇਆ ਹੋਇਆ ਆਹ ਬੱਗੇ ਦੀ ਫੋਟੋ ਦੂਰ ਨੂੰ ਆਇਆ ਜੇ ਭੋਲੇ ਦੀ ਇੰਟਰਨੈਸ਼ਨਲ ਤੇ ਪੈਸੇ ਵੀ ਉਹਨੇ ਬੜੇ ਦੇਣੇ ਭੋਲੇ ਦੀ ਤੇ ਬੱਗੇ ਦੀ ਉਹ ਲੈਣੀ ਤੇ ਬੱਗੇ ਦੀ ਇੱਕ ਦੋ ਬਾਰ ਵਿੱਚ ਚੈਕਿੰਗ ਦੇ ਜੁੜ ਜਾਂਦਾ ਉਹ ਤੇ ਪੇਂਟ ਜਾਏਗਾ ਪਾਣੀ ट्रैकिंग के बाद में ਇਸ ਤਰ੍ਹਾਂ ਲੱਗ ਗਿਆ ਜੀ ਲੱਗ ਗਿਆ ਚਲੋ ਜੀ ਤਾਰਾਂ ਲਾਓ ਉਧਰ ਹੋਈਓ ਨਾ ਉੱਥੇ ਉਹ ਮੀਟਰ ਵੀ ਵਿੱਚ ਲਿਆਓ ਨਾ ਪੱਖਾ ਚੱਲੇਗਾ ਫਿਰ ਉਹ ਮੀਟਰ ਦੀ ਵਿੱਚ ਲਿਆ ਯਾਰ ਉਹ ਲੈ ਜਾ ਕਰ ਉਹ ਉਧਰ ਹੋਈਓ ਨਾ ਭੁਲਾਈ ਉਧਰ ਕਰਨਾ ਯਾਰ ਬਸ ਬਾਈ ਇਧਰ ਜਨਵਰੀ ਪੜ ਲਾ ਲਾ ਜਾਣਾ ਹੈ बंद कर देना ਬਸ ਠੀਕ ਭੋਲਿਆ ਇੱਧਰ ਆ ਏ ਸੰਗਲੀ ਮਾਰ ਕੇ ਡੋਡੋੜਾ ਤੂੰ ਦੇਖ ਜਾ ਤਸਵੀਰ ਲਿਆਓ ਨਾ ਬਲੇਡ ਮੇਕਰ सालों तो सारा ही ले लिया फिलहाल मैं स्टोनिंग ला रहा था मैं एक पत्नी ला के मैं बहा दूँ लो या पेंट हो गई ये हुन भट्ठी दे अंदर जाना पाउडर पेंट ਹੁੰਦਾ विजिट कर रहे हैं विजिट कर रहे हैं क्या एक सेकंड नहीं ऐसा ऐसा करो उसको